ਆਪਾਂ ਅਕਸਰ ਸੁਣਦੇ ਆ ਕਿ ਮਾੜੇ ਕੰਮ ਦਾ ਨਤੀਜਾ ਮਾੜਾ ਹੁੰਦਾ ਹੈ। ਇਹ ਕਹਾਵਤ ਨੂੰ ਸੱਚ ਕੀਤਾ ਬਟਾਲਾ ਪੁਲਿਸ ਹੱਥ ਲੱਗੀ ਵੱਡੀ ਸਫਲਤਾ ਨੇ, ਕਿਉਂਕਿ ਪੁਲਿਸ ਨੇ ਅਜਿਹੇ ਲੋਕਾਂ ਨੂੰ ਕਾਬੂ ਕਰਨ 'ਚ ਸਫਲਤਾ ਪ੍ਰਾਪਤ ਕੀਤੀ ਹੈ ਜੋ ਨੈਸ਼ਨਲ ਲੈਵਲ ਤੇ ਚੋਰ ਸੀ। ਜੀ ਹਾਂ, ਬੀਤੇ ਕਈ ਸਾਲ ਪਹਿਲਾਂ ਇੱਕ ਖਬਰ ਸੁਰਖੀਆਂ 'ਚ ਬਣੀ ਸੀ ਕਿ 7-8 ਬੰਦੇ ਮਿਲ ਕੇ ਇੱਕ ਅਜਿਹੀ ਟੀਮ ਚਲਾ ਰਹੇ ਨੇ ਜੋ ਲੋਕਾਂ ਨੂੰ ਗੈਸ ਏਜੰਸੀਆਂ ਖਰੀਦਣ ਲਈ ਪ੍ਰੇਰਿਤ ਕਰਦੀ ਹੈ ਤੇ ਬਾਅਦ ਵਿੱਚ 20-25 ਲੱਖ ਲੈ ਗਾਇਬ ਹੋ ਜਾਂਦੀ ਹੈ। ਜਿਹਦੇ ਚੱਲਦੇ ਇਸ ਟੀਮ ਨੇ ਇਕੱਲੇ ਪੰਜਾਬ ਨਹੀਂ ਬਲਕਿ ਹਰਿਆਣਾ, ਹਿਮਾਚਲ, ਉੱਤਰ ਪ੍ਰਦੇਸ਼ ਤੇ ਮੱਧ ਪ੍ਰਦੇਸ਼ ਨੂੰ ਵੀ ਆਪਣਾ ਸ਼ਿਕਾਰ ਬਣਾ ਲਿਆ। ਜਿਹਦੇ ਚੱਲਦਿਆਂ ਇਹਨਾਂ ਤੇ ਪੂਰੇ ਭਾਰਤ ਵਿੱਚ 111 ਮਾਮਲੇ ਦਰਜ ਨੇ, ਜਿਨ੍ਹਾਂ 'ਚੋਂ ਇੱਕ ਪੰਜਾਬ ਦੇ ਬਟਾਲਾ ਦਾ ਵੀ ਸੀ। 2005 ਬਟਾਲਾ ਨਿਵਾਸੀ ਕੇਸ਼ਵ ਮਹਾਜਨ ਨੇ ਪੁਲਿਸ ਨੂੰ ਇੱਕ ਸ਼ਿਕਾਇਤ ਦਰਜ ਕਰਵਾਈ ਸੀ ਕਿ ਕੁਝ ਲੋਕਾਂ ਨੇ ਉਸਨੂੰ ਗੈਸ ਏਜੰਸੀ ਦਵਾਉਣ ਦਾ ਝਾਂਸਾ ਦੇ ਕੇ ਉਸ ਕੋਲੋਂ 21 ਲੱਖ ਰੁਪਏ ਦੀ ਠੱਗੀ ਮਾਰੀ ਹੈ। ਜਿਸ ਤੋਂ ਬਾਅਦ ਪੁਲਿਸ ਦੀ ਲੰਮੀ ਜਾਂਚ ਤੋਂ ਸਾਹਮਣੇ ਆਇਆ ਕਿ ਠੱਗੀ ਉੱਤਰ ਪ੍ਰਦੇਸ਼ ਦੀ ਰਾਜਧਾਨੀ ਲਖਨਊ ਦੇ 5 ਸਕੇ ਭਰਾ ਤੇ ਇੱਕ ਉਹਨਾਂ ਦਾ ਹੋਰ ਸਾਥੀ ਹੈ। ਜਦੋਂ ਪੁਲਿਸ ਨੇ ਜਾਂਚ 'ਚ ਹੋਰ ਬਰੀਕੀ ਦਿਖਾਈ ਤਾਂ ਪਤਾ ਲੱਗਿਆ ਕਿ ਇਹਨਾਂ ਤੇ ਪੂਰੇ ਭਾਰਤ ਵਿੱਚ 111 ਮਾਮਲੇ ਦਰਜ ਨੇ, ਜਿਨ੍ਹਾਂ 'ਚੋਂ 23 ਕੇਵਲ ਪੰਜਾਬ ਦੇ ਹੀ ਨੇ। ਕਈ ਸਾਲ ਬੀਤ ਜਾਣ ਤੋਂ ਬਾਅਦ ਵੀ ਬਟਾਲਾ ਪੁਲਿਸ ਨੇ ਆਪਣੀ ਜਾਂਚ ਜਾਰੀ ਰੱਖੀ ਤੇ ਆਖਿਰਕਾਰ 4 ਸਾਲਾਂ ਬਾਅਦ ਆਰੋਪੀਆਂ ਨੂੰ ਹਰਿਆਣਾ ਦੇ ਰੋਹਤਕ ਤੋਂ ਕਾਬੂ ਕਰ ਲਿਆ। ਇਸ ਮੌਕੇ ਜਾਂਚ ਅਧਿਕਾਰੀ ਨੇ ਸਾਰੇ ਮਾਮਲੇ ਦੀ ਜਾਣਕਾਰੀ ਮੀਡੀਆ ਨਾਲ ਸਾਂਝੀ ਕਰਨ ਦੇ ਨਾਲ ਨਾਲ ਦੱਸਿਆ ਕਿ ਫੜੇ ਗਏ ਮੁਲਜ਼ਮਾਂ ਨੂੰ ਰਿਮਾਂਡ ਤੇ ਲਿਆ ਜਾਵੇਗਾ। ਸਾਲ 2015 'ਚ ਕੇਸ਼ਵ ਮਹਾਜਨ ਜੀ ਨੇ ਕੰਪਲੇਂਟ ਕੀਤੀ ਸੀ, ਗੁਰਦਾਸਪੁਰ ਦੇ ਰਹਿਣ ਵਾਲੇ ਨੇ, ਕਿ ਸਾਡੇ ਕੋਲ ਪ੍ਰਾਚੀ ਗੈਸ ਬੋਟਲਿੰਗ ਪ੍ਰਾਈਵੇਟ ਕੰਪਨੀ ਬੰਬੇ ਦੇ ਨਾਂ 'ਤੇ ਹੈਗੇ ਨੇ ਪਵਨ ਕੁਮਾਰ, ਰਕੇਸ਼ ਕੁਮਾਰ, ਵਿਜੇ ਕੁਮਾਰ ਵਗੈਰਾ 7-8 ਮੈਂਬਰ। ਉਹਨਾਂ ਨੇ ਸਾਡੇ ਕੋਲ ਕਰੀਬ 21 ਲੱਖ ਦੀ ਠੱਗੀ ਮਾਰਦੀ ਅਲੱਗ ਅਲੱਗ ਸਮੇਂ ਦੇ ਵਿੱਚ, ਜਿਵੇਂ ਸਕਿਉਰਿਟੀ ਜਮ੍ਹਾਂ ਕਰਾਉਣ, ਬਟ ਨਾ ਤਾਂ ਕੋਈ ਗੈਸ ਡਿਲੀਵਰ ਕੀਤੀ ਤਾਂ ਨਾ ਹੀ ਉਹਨਾਂ ਨੂੰ ਪੈਸਾ ਵਾਪਸ ਕੀਤਾ। ਉਹ ਇਨਕੁਆਇਰੀ 'ਤੇ FIR ਦਰਜ ਹੋ ਗਈ ਸੀ 28/15/420-406-2015 'ਚ। ਇਹ ਬੰਦੇ ਉਦੋਂ ਤੋਂ ਭਗੌੜੇ ਚਲੇ ਆ ਰਹੇ ਸੀਗੇ ਜੀ, ਅਤੇ ਇਸ ਤੋਂ ਬਾਅਦ ਫਿਰ ਦੁਬਾਰਾ ਸਾਲ 2016 'ਚ ਵੀ ਇਹਨਾਂ ਦੇ ਭਗੌੜੇ ਦਾ ਵੀ FIR ਅਲੱਗ ਦਰਜ ਹੋਈ ਥਾਣਾ ਸਿਵਲ 'ਚ। ਇਹਨਾਂ ਦਾ ਹੁਣ ਪਤਾ ਜਦੋਂ ਲੱਗਿਆ ਪੂਰੇ ਹਿੰਦੁਸਤਾਨ ਦੇ ਵਿੱਚ ਇੱਕ ਇੰਟਰਨੈਸ਼ਨਲ ਲੈਵਲ ਦਾ ਇਹਨਾਂ ਦਾ ਠੱਗੀ ਦਾ ਗਰੋਹ ਇਹਨਾਂ ਨੇ ਬਣਾਇਆ ਹੋਇਆ, ਜਿਹੜਾ ਪੂਰੇ ਹਿੰਦੁਸਤਾਨ 'ਚ ਕਰੀਬ 111 ਦੇ ਇਹਨਾਂ ਦੇ ਖਿਲਾਫ FIR ਦਰਜ ਨੇ, ਜਿਨ੍ਹਾਂ 'ਚੋਂ ਅਲੱਗ ਅਲੱਗ ਸਟੇਟ ਜਿਵੇਂ UP, ਹਿਮਾਚਲ, ਹਰਿਆਣਾ, ਪੰਜਾਬ, ਰਾਜਸਥਾਨ ਵਗੈਰਾ। ਇਹਨਾਂ 'ਚੋਂ ਪੰਜਾਬ ਦੇ ਵਿੱਚ ਹੀ 23 ਫਰੋਡ ਦੇ 23 ਮੁਕਦਮੇ ਦਰਜ ਹੈ। ਹੁਣ ਇਹਨਾਂ ਭਗੌੜਿਆਂ ਦੀ ਤਲਾਸ਼ ਕਾਫੀ ਦੇਰ ਤੋਂ ਪੁਲਿਸ ਲੱਗੀ ਸੀ ਅਤੇ ਰੋਹਤਕ ਤੋਂ ਇਹਨਾਂ ਨੂੰ ਲੈ ਕੇ ਆਏ ਆ। 5 ਬੰਦੇ ਨੇ, ਰਕੇਸ਼ ਕੁਮਾਰ, ਪਵਨ ਕੁਮਾਰ, ਵਿਜੇ ਕੁਮਾਰ ਅਤੇ ਦਲੀਪ, ਇਹ 5 ਸਕੇ ਭਰਾ ਨੇ, ਲਖਨਊ ਦੀ ਇਹਨਾਂ ਦੀ ਰਿਹਾਇਸ਼ ਆ। ਨਾਲ ਇਹਨਾਂ ਦੇ 5ਵਾਂ ਲਾਸਟ ਹੈਗਾ ਅਜੀਤ ਸਿੰਘ, ਉਹ ਹੈ UP ਤੋਂ। 5 ਬੰਦੇ ਲਿਆਉਂਦੇ ਨੇ, 3 ਹਲੇ ਹੋਰ ਇਹਨਾਂ ਦੇ ਗ੍ਰਿਫਤਾਰ ਹੋਣ ਵਾਲੇ ਬਾਕੀ ਨੇ। ਇਹਨਾਂ 5ਾਂ ਨੂੰ ਅੱਜ ਪੇਸ਼ ਅਦਾਲਤ ਕਰਕੇ ਅਤੇ ਰਿਮਾਂਡ ਲਵਾਂਗੇ ਇਸ ਕੇਸ ਦੀ। ਇੱਕ ਆਪਣੇ ਆਪ ਨੂੰ ਗੈਸ ਬੋਟਲਿੰਗ ਦਾ ਪਲਾਂਟ ਦੱਸ ਕੇ ਅਤੇ ਅੱਗੇ ਗੈਸ ਏਜੰਸੀਆਂ ਖੋਲ੍ਹਣ ਲਈ ਪ੍ਰੇਰਿਤ ਕਰਦੇ ਸੀ, ਭੋਲੇ ਭਾਲੇ ਲੋਕ ਇਹਨਾਂ ਦੇ ਝਾਂਸੇ ਜਾ ਜਾਂਦੇ ਸੀ ਅਤੇ ਪਹਿਲਾਂ ਹੌਲੀ ਹੌਲੀ ਥੋੜ੍ਹੇ ਥੋੜ੍ਹੇ ਪੈਸੇ ਮੰਗਾਉਣੇ ਸ਼ੁਰੂ ਕਰਨੇ, ਮੁੜ ਕੇ ਬੈਂਕਾਂ ਦੇ ਵਿੱਚ ਜ਼ਿਆਦਾ ਚੈੱਕ ਕੈਸ਼ ਜਮ੍ਹਾਂ ਕਰਾ ਕੇ। ਜਦੋਂ ਲੋਕ ਕਿਸੇ ਦਾ 20 ਲੱਖ ਕਿਸੇ ਦਾ 30 ਜਦੋਂ ਫਸ ਜਾਂਦਾ ਸੀ, ਨਾ ਤਾਂ ਪੈਸਾ ਵਾਪਸ ਮਿਲਦਾ ਸੀ ਉਹਨਾਂ ਲੋਕਾਂ ਨੂੰ ਅਤੇ ਨਾ ਹੀ ਉਹਨਾਂ ਨੂੰ ਕੋਈ ਗੈਸ ਦੀ। ਚੱਕਦੇ TV ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈੱਲ ਆਈਕਨ 'ਤੇ ਕਲਿੱਕ ਕਰਨਾ ਨਾ ਭੁੱਲਿਓ।